ਚੁੱਕਾਂ ਦੀ ਖੇਮਾ ਸਤਿਗੁਰ ਬਖਸ਼ਿਸ਼ ਕਰੇ ਪੜਿਆ ਸੁਣਿਆ ਹਿਰਦੇ ਅੰਦਰ ਵਸ ਜਾਏ ਇਹ ਲੋਕ ਸੁਖੀ ਹੈ ਪਰਲੋਕ ਸੁਹੇਲੇ ਨਾਨ ਖਾਰ ਪ੍ਰਭ ਆਪੇ ਮੇਲੇ ਵਾਲੀ ਦਾਤ ਪ੍ਰਾਪਤ ਹੋਵੇ ਇੱਕ ਛੋਟੀ ਜਿਹੀ ਬੇਨਤੀ ਹੈ ਭਾਈ ਜੇ ਕਾਰਾ ਗਜਾਣ ਲੱਗੇ ਆ ਆਸ ਪਾਸ ਦੇਖ ਕੇ ਜੇ ਇੱਕ ਆਵਾਜ਼ ਉਠਾ ਲਵੇ ਦੂਸਰਾ ਚੁੱਪ ਕਰ ਜਾਵੇ ਕਿਉਂਕਿ ਉਹ ਜੰਕਾਰਾ ਉੱਥੇ ਹੀ ਰਹਿ ਜਾਂਦਾ ਹੈ ਇਸ ਲਈ ਜੰਕਾਰਾ ਜ਼ਰੂਰ ਬੁਲਾਓ ਲੇਕਿਨ ਵਾਰੀ ਅਨੁਸਾਰ ਦੇਖ ਕੇ ਕਿ ਉਹ ਜੰਕਾਰਾ ਨਿਫੁੱਲ ਨਾ ਚਲਾ ਜਾਏ ਕਿਉਂਕਿ ਇਹਨਾਂ ਜੰਕਾਰਿਆਂ ਨੇ ਤੇ ਖਾਲਸੇ ਨੂੰ ਅੱਜ ਤੱਕ ਜ਼ਿੰਦਾ ਰੱਖਿਆ ਹੋਇਆ ਇਸ ਢੰਗ ਦੇ ਨਾਲ ਜਦੋਂ ਇੱਕ ਆਵਾਜ਼ ਆ ਰਿਹਾ ਦੂਸਰਾ ਚੁੱਪ ਕਰਦਾ ਇੱਕ ਜਿਹਨਾਂ ਜੰਕਾਰਾ ਬੁਲਾ ਕੇ ਫਿਰ ਉਹਦੀ ਖੁਸ਼ੀ ਲਵੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਰਾਤ ਦਾ ਜਿਵੇਂ ਵੀ ਸਮਾਂ ਮਿਲਿਆ ਹਾਜ਼ਰੀ ਭਰਾਂਗਾ ਜੀ ਅਸੀਸ ਦੇ ਫਤਿਹ ਸਾਂਝੀ ਕਰੋ ਵਾਹਿਗੁਰੂ।